ਕਣਕ ਦੀ ਖਰੀਦ ਨੂੰ ਲੈ ਕੇ ਕੁਰਾਲੀ ਸ਼ਹਿਰ ਵਿੱਚ ਆੜ੍ਹਤੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਅਹਿਮ ਬੈਠਕ ਹੋਈ। ਫਸਲਾਂ ਦੇ ਖਰੀਦਦਾਰਾਂ ਨੇ ਦਾਣਾ ਮੰਡੀ ਵਿੱਚ ਜਗ੍ਹਾ ਤੇ ਬਾਰਦਾਨਾ ਦੀ ਕਮੀ ਸੰਬੰਧੀ ਆਪਣੀਆਂ ਸਮੱਸਿਆਵਾਂ ਦੱਸੀਆਂ। ਹਾੜੀ ਦੀਆਂ ਫਸਲਾਂ ਦੀ ਖਰੀਦ ਖਾਤਰ ਖਰੜ ਤੋਂ ਤਹਿਸੀਲਦਾਰ ਨੇ ਕੁਰਾਲੀ ਵਿੱਚ ਆੜ੍ਹਤੀਆਂ ਅਤੇ ਖਰੀਦ ਏਜੰਸੀਆਂ ਦੇ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਸੁਣੀਆਂ। ਤਹਿਸੀਲਦਾਰ ਰਵਿੰਦਰ ਬਾਂਸਲ ਨੇ ਅਨਾਜ ਖਰੀਦਣ ਵਾਲੀਆਂ ਏਜੰਸੀਆਂ ਨੂੰ ਕਣਕ ਦੀ ਚੁਗਾਈ ਤੁਰੰਤ ਕਰਨ ਦੀ ਹਿਦਾਇਤ ਦਿੱਤੀ ਤਾਂ ਕਿ ਦਾਣਾ ਮੰਡੀ ਵਿੱਚ ਜਗ੍ਹਾ ਅਤੇ ਬਾਰਦਾਨੇ ਦੀ ਸਮੱਸਿਆ ਨਾ ਆਵੇ। ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਵਿੱਚ ਪਨਗ੍ਰੇਨ, ਪਨਸਪ, ਪੰਜਾਬ ਐਗਰੋ ਵੇਅਰਹਾਊਸ, FCI ਇਹ ਏਜੰਸੀਆਂ ਕਣਕ ਦੀ ਖਰੀਦ ਕਰਨਗੀਆਂ। ਆੜ੍ਹਤੀਆਂ ਦੇ ਵੱਲੋਂ ਜਿਹੜੀ ਉਰੇ ਮੀਟਿੰਗ ਕੀਤੀ ਗਈ ਹੈ, ਤਹਿਸੀਲਦਾਰ ਸਾਹਿਬ ਆਏ ਤੇ ਖਰੜ ਤੋਂ, ਤੇ ਕੀ ਤੁਹਾਨੂੰ ਸਮੱਸਿਆ ਆਉਂਦੀਆਂ? ਹੁਣ ਗੇਹੂੰ ਦੀ ਜਿਹੜੀ ਖਰੀਦ ਬਹੁਤ ਜਲਦ ਸ਼ੁਰੂ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਜੀ? ਕੁਰਾਲੀ ਮਾਰਕੀਟ ਕਮੇਟੀ ਜਿਹੜੀ ਮੀਟਿੰਗ ਹੋਈ ਹੈ, ਬੜੇ ਵਧੀਆ ਮਾਹੌਲ 'ਚ ਹੋਈ ਹੈ। ਇਹ 'ਚ ਆਉਣ ਵਾਲੇ ਟਾਈਮ 'ਚ ਜਿਹੜੀ ਸਪੇਸ 'ਤੇ ਬਾਰਦਾਨੇ ਦੀ ਪ੍ਰੋਬਲਮ, ਬਰਨਿੰਗ ਮੇਨ ਦੋ ਪੁਆਇੰਟ ਹੈ, ਉਹਨਾਂ ਬਾਰੇ ਸੋਚਿਆ ਗਿਆ ਅਤੇ ਇਹਨਾਂ ਨੇ ਇੰਸ਼ੋਰੈਂਸ ਦਿੱਤੀ ਹੈ ਕਿ ਅਸੀਂ ਬੜੀ ਜਲਦੀ ਬਾਰਦਾਨਾ ਅਤੇ ਸਪੇਸ ਦੀ ਅਤੇ ਲਿਫਟਿੰਗ ਦੀ ਸਾਰੀ ਸਮੱਸਿਆ ਜਲਦੀ ਹੱਲ ਕਰ ਦਾਂਗੇ ਤਾਂ ਕਿ ਆਉਣ ਵਾਲੇ ਟਾਈਮ 'ਚ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਮੀਟਿੰਗ ਸਾਡੀ ਵਧੀਆ ਸਖਾਵੇਂ ਮਾਹੌਲ 'ਚ ਮੀਟਿੰਗ ਹੋਈ, ਕੋਈ ਦਿੱਕਤ ਨਹੀਂ। ਆੜ੍ਹਤੀਆਂ ਦੀਆਂ ਇੱਕ ਤਾਂ ਬਾਰਦਾਨਾ ਅਤੇ ਸਪੇਸ ਦੀ ਪ੍ਰੋਬਲਮ ਹੈ, ਸਾਰੀ ਏਜੰਸੀਆਂ ਨੂੰ ਕਹਿਤਾ ਵੀ ਆਪਦੀ ਬਾਰਦਾਨੇ ਦਾ ਪ੍ਰਬੰਧ ਕਰੋ ਅਤੇ ਸਪੇਸ ਦਾ ਪ੍ਰਬੰਧ ਕਰੋ। ਉਹ 'ਚ ਮੇਨ FCI ਦੀ ਜਿਹੜੀ ਸੀਗੀ, ਉਹਨਾਂ ਦੀ ਸਪੇਸ ਦੀ ਹੈਗੀ ਹੈ, ਉਹਨਾਂ ਨੂੰ ਕਹਿਤਾ ਵੀ ਆਪਦੇ ਉੱਚ ਅਫਸਰਾਂ ਨੂੰ ਕਹਿ ਕੇ ਇਹਦੀ ਹੱਲ ਕਰਵਾ ਰਿਹਾ। ਸਪੇਸ ਅੱਧੀ ਤਾਂ ਖਾਲੀ ਹੈ, ਅੱਧੀ ਜਿਹੜੀ ਹੈਗੀ ਉਹ ਪੂਰੀ ਕਰਵਾ ਰਹੇ। ਸਰ ਕਿੰਨੀਆਂ ਏਜੰਸੀਆਂ ਆਈਆਂ ਦੀਆਂ ਜੀ ਉਰੇ ਜੀ? ਸਾਰੀਆਂ ਏਜੰਸੀਆਂ 'ਚ 6 ਦੀਆਂ 6 ਏਜੰਸੀਆਂ ਸਾਰੀਆਂ ਆਈਆਂ ਸੀ। ਅੱਛਾ ਜੀ। ਅਤੇ ਸਰ ਇੱਕ ਦੇਖਣੇ ਮੈਂ ਆਇਆ ਕਿ ਕਣਕ ਦੇ ਟਾਈਮ ਦੇ ਵਿੱਚ ਜਦੋਂ ਖਰੀਦਦਾਰੀ ਹੁੰਦੀ ਹੈ, ਕੁਰਾਲੀ ਦੀ ਮਸ਼ਹੂਰ ਮੰਡੀ ਹੈ ਅਤੇ ਕੱਚੀ ਹੈ ਜੀ, ਉੱਥੇ ਜਿਹੜੇ ਕਿਸਾਨਾਂ ਨੂੰ ਬਹੁਤ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਕੋਸ਼ਿਸ਼ ਕਰ ਰਹੇ ਅਸੀਂ ਉਹਨਾਂ ਦੀ ਦਿੱਕਤ ਦੀ, ਪਰ ਉਹ ਜਲਦੀ ਉਹਦਾ ਟੈਂਡਰ ਲਾ ਕੇ ਮੰਡੀ ਪੱਕੀ ਹੋ ਰਹੀ ਹੈ, ਪਰ ਐਤਕੀ ਸਾਲ ਸਾਡੀ ਜਿਹੜੀ ਦਿੱਕਤ ਹੈ ਉਸਨੂੰ ਕਰਦੇ ਹੋਏ ਅਸੀਂ ਉਹਨੂੰ ਜਿੰਨਾ ਵੀ ਹੋ ਗਿਆ ਕੋਸ਼ਿਸ਼ ਕਰਕੇ ਅੜ ਤੇ ਉਹਨਾਂ ਦੇ ਜ਼ਿਮੀਂਦਾਰਾਂ ਦੇ ਮਸਲੇ ਹੱਲ ਕਰਾਂਗੇ ਵੀ ਤਾਂ ਕਿ ਉਹ ਨਾ ਕਰ ਸਕਣ, ਉਸ ਨੂੰ ਦਿੱਕਤ ਨਾ ਆਵੇ। ਖਰੜ ਤੋਂ ਡੇਵਿਡ ਵਰਮਾ ਦੀ ਰਿਪੋਰਟ।